ਬਲਦੇਵ ਸਿੰਘ ਦਾ ਨਾਵਲ ਕਲਰੀ ਧਰਤੀ ਦਾ 6ਵਾਂ ਅੰਗ ਚੜਦੀ ਜਵਾਨੀ ਚ ਸੀਬੋ ਦੇ ਨੈਣ ਨਕਸ਼ ਲਿਸ਼ਕੁੱਠੇ ਦਿਨ ਚੜਦੇ ਦੀ ਲਾਲੀ ਵਰਗੀ ਭਾ ਚਿਹਰੇ ਤੇ ਮਾਰਨ ਲੱਗੀ ਸੋਣ ਦੀਆਂ ਘਟਾਵਾਂ ਵਾਂਗ ਸ਼ੁੱਕਰ ਕੇ ਜਵਾਨੀ ਚੜੀ ਤਾਂ ਸੀਬੋ ਨੂੰ ਪੱਕੀਆਂ ਕਣਕਾਂ ਦੇ ਰੰਗ ਸੁਨਹਿਰੀ ਲੱਗਣ ਲੱਗ ਪਏ ਹਵਾਵਾਂ ਵਿੱਚੋਂ ਣੁਖੀਆਂ ਇੱਕ ਖੁਸ਼ਬੂ ਆਉਣ ਲੱਗੀਆ ਘਰ ਦਾ ਵਿਹੜਾ ਸੰਬਰ ਦੀ ਦਰੀਆਂ ਚਾਦਰਾਂ ਬੁਣਦੀ ਉਹ ਕੁਛ ਨਾ ਕੁਛ ਗੁੰਗਣਾਉਂਦੀ ਰਹਿੰਦੀ ਚਾਨਣੀਆਂ ਤੇ ਹਨੇਰੀਆਂ ਰਾਤਾਂ 'ਚ ਉਹਨਾਂ ਨੂੰ ਕਾਸ਼ਨੀ ਰੰਗ ਵਿਖਾਈ ਦਿੰਦੇ। ਅਨਪੜ੍ਹ ਦਿਮਾਗ 'ਚ ਲੋੜੇ ਦੀਆਂ ਗੱਲਾਂ ਫੁਰਨ ਲੱਗੀਆਂ। ਅਜੀਬ ਜੀ ਸੰਗ ਉਹਨੂੰ ਹਾਣ ਦੇ ਮੁੰਡਿਆਂ ਕੋਲੋਂ ਆਉਂਦੀ। ਕਿੰਨਾ ਕਿੰਨਾ ਚਿਰੋ ਖੇਤ ਗਈ, ਨਿਸਰੀਆਂ ਪੈਲੀਆਂ ਵੱਲ ਦੇਖਦੀ ਰਹਿੰਦੀ। ਐਵੇਂ ਪੁੱਠੀਆਂ ਸਿੱਧੀਆਂ ਗੱਲਾਂ ਸੋਚ ਜਾਂਦੀ। ਭਲੰਕ ਕਣਕ ਦੇ ਸਿੱਟਿਆਂ 'ਚ ਦਾਣੇ ਕਿਵੇਂ ਬਣ ਜਾਂਦੇ ਐ? ਕਪਾਹ ਨੂੰ ਢਿੰਡੇ ਕੌਣ ਲਾ ਜਾਂਦਾ ਐ? ਨਿੱਕਾ ਜਿਹਾ ਸਰੋਂ ਦਾ ਦਾਣਾ ਬੂਟਾ ਕਿਵੇਂ ਬਣ ਜਾਂਦਾ ਐ? ਤੇ ਉਹ ਹੈਰਾਨ ਹੋਈ। ਰਬੀ ਜਲੌ ਨੂੰ ਸਮਝ ਨਾ ਸਕਦੀ ਤੌਰ 'ਚ ਅਥਰਾਪਣ ਤੇ ਲਚਕ ਆ ਗਈ ਚੁੱਪਚੁੱਪ ਰਹਿਣ ਵਾਲੀ ਸੀ ਬੋਹਾਂ ਦੀਆਂ ਸਹੇਲੀਆਂ ਨੂੰ ਗੱਲ ਨਾ ਕਰਨ ਦਿੰਦੇ ਕਈ ਤਰ੍ਹਾਂ ਦੀਆਂ ਬੋਲੀਆਂ ਗੀਤ ਤੇ ਟੱਪੇ ਜਿਵੇਂ ਆਪ ਮੁਹਾਰੇ ਨੂੰ ਯਾਦ ਹੋ ਗਏ ਕੋਈ ਗਲੀ ਗਵਾਂਢ ਸ਼ਰੀਕੇ ਦਾ ਵਿਆਹ ਮੰਗਣਾ ਉਹ ਦੇਖਣਾ ਖੁੰਝਦੀ ਨਾ ਹੁਣ ਉਹ ਖੇਤ ਵੱਧ ਘੱਟੀ ਜਾਂਦੀ ਲੋਕਾਂ ਦੀਆਂ ਦਰਿਆ ਬਣਨ ਲੱਗ ਪਈ ਘਾਰੀ ਉਹਨੇ ਅੱਡਾ ਲਵਾ ਲਿਆ ਇਉਂ ਮਹਾਕੌਰ ਦਾ ਵੀ ਕੁਝ ਬੋਝ ਹਲਕਾ ਹੋਣ ਲੱਗਾ ਜਿਹੜੇ ਪੈਸੇ ਸਿਬੋ ਨੂੰ ਦਰੀਆਂ ਦਾ ਮਿਹਨਤਾਂ ਨਾ ਮਿਲਦੇ ਮਹਾਕੁਰੂ ਨੂੰ ਚਾਦਰਾਂ ਤੇ ਸਰਾਣਿਆਂ ਲਈ ਦਸੂਤੀ ਲਿਆ ਦਿੰਦੀ। ਬਹਾਨੇ ਨਾਲ ਸਿਬੋ ਦਾ ਦਾਜ ਵੀ ਬਣੀ ਜਾਂਦਾ ਹੈ। ਮਹਾਕੁਰੂ ਸੋਚਦੀ ਆਪਣੇ ਆਪ ਨੂੰ ਸ਼ਕੀਨ ਕਹਿਣ ਵਾਲੀ ਪਿੰਡ ਦੀ ਹਰ ਕੁੜੀ ਆਪਣੇ ਦਾਜ ਲਈ ਸਿਬੋ ਕੋਲੋਂ ਹੀ ਕਦ ਦਰੀ ਜ਼ਰੂਰ ਬਣਵਾਉਂਦੀ। ਸਾਰੀ ਜਾ ਕੇ ਆਪਣੀ ਬੁਣੀ ਵੀ ਆਕੇ ਸੁੱਚਜੀ ਹੋਣ ਦਾ ਪ੍ਰਮਾਣ ਦੇ ਕੇ ਖੁਸ਼ ਹੋ ਜਾਂਦੀ। ਚਾਦਰਾਂ ਸਰਾਣੇ ਦਰੀਆਂ ਤਾਂ ਪਿੰਡ 'ਚ ਪਹਿਲਾਂ ਵੀ ਕੁੜੀਆਂ ਬੁੰਨਦੀਆਂ ਕੱਢਦੀਆਂ ਆਈਆਂ ਸੀ। ਕਰਸੀ ਉਹ ਦਰਿਆ ਚਾਦਰਾਂ ਚ ਜਿਹੜੇ ਕੁੱਕੜ ਹਿਰਨ ਪਾ ਦਿੰਦੀ ਵੇਲਾ ਬਾਰਡਰ ਬਣਾ ਜਾਂਦੀ ਉਹ ਜੇ ਨਾ ਕਿਸੇ ਪਾਏ ਸੰ ਤੇ ਨਾ ਹੀ ਕਿਸੇ ਕੋਲੋਂ ਪਾਏ ਗਈ ਆਪਣੇ ਦਿਮਾਗ ਨਾਲ ਲੋਹੇ ਕਾਰ ਨਮੂਨੇ ਚਿੱਤਰ ਦਿੰਦੀ ਘਰੇ ਚੌਕੇ ਦੀ ਕੰਦੋਲੀ ਤੇ ਮਿੱਟੀ ਦਾ ਬਣਾਇਆ ਪਹਿਲਾਂ ਪਾਉਂਦਾ ਮੋਰ ਅੱਧੇ ਪਿੰਡ ਦੀਆਂ ਕੁੜੀਆਂ ਤੇ ਤੀਵੀਆਂ ਦੇਖਣ ਆਈਆਂ ਕਈਆਂ ਨੇ ਰਿਸੋ ਰਿਸਿ ਉਹ ਜਾਂ ਬਣਾਉਣਾ ਵੀ ਚਾਹਿਆ ਪਰ ਕਾਹਨੂੰ ਕਿਸੇ ਕੋਲੋਂ ਤੋਂ ਧੌਣ ਟੇਢੀ ਰਹਿ ਜਾਂਦੀ ਕਿਸੇ ਕੋਲੋਂ ਮੂੰਹ ਤੇ ਪੈਰ ਨਾ ਬਣਦੇ ਕੰਦਾ ਤੇ ਪੀਲੀ ਮਿੱਟੀ ਦੀਆਂ ਤੋਈਆਂ ਐ ਸਿੱਧੀਆਂ ਖਿੱਚ ਦਿੰਦੀ ਜਿਵੇਂ ਕਾਰੀਗਰ ਨੇ ਸੂਤ ਬੰਨ ਕੇ ਧਾਰ ਲਾਈ ਹੋਵੇ ਇਉਂ ਸੀ ਬੋਹਾਨਣਾ ਸਹੇਲੀਆਂ ਦੀ ਮੁਰਲੈਣ ਬਣ ਬੈਠੀ ਕੁੜੀਆਂ ਪੁੱਛਦੀਆਂ ਨਹੀਂ ਤੈਨੂੰ ਹੀ ਸਾਰਾ ਕੁਝ ਆਉਂਦਾ ਕਿੱਥੋਂ ਐ ਐਵੇਂ ਬਦਾਗ ਚੋਂ ਦਿਮਾਗ ਚੋਂ ਸੀਬੋ ਸਿਧਰੀ ਜੀ ਬਣਦਿਆਂ ਸਿਰ ਤੇ ਹੱਥ ਮਾਰ ਕੇ ਆਖਦੀ ਤਾਂ ਸਾਰੀਆਂ ਹੱਸ ਪੈਂਦੀਆਂ ਤੀਆਂ ਵੇਲੇ ਸੀਬੋ ਬਿਨਾਂ ਮੇਲਾ ਸੁੰਣਾ ਲੱਗਦਾ ਉਹਦੇ ਸਾਰੇ ਕੰਮ ਛੁਡਾ ਕੇ ਕੁੜੀਆਂ ਉਹਨੂੰ ਖਿੱਚ ਧੂਕੇ ਲੈ ਜਾਂਦੀਆਂ ਕਿਸੇ ਵਿਆਹ ਵਾਲੇ ਘਰ ਗਿੱਧਾ ਬੋਲੀਆਂ ਪੈਣੀਆਂ ਤਾਂ ਸੀਬੋ ਦੀ ਲੰਮੀ ਏਕ ਹੀ ਸਾਰਿਆਂ ਨੂੰ ਸੁਣਦੀ ਐਂ ਅੱਡੀ ਚੁੱਕਦੀ ਧਰਤੀ ਤੇ ਜੰਜੀਰੀ ਬਣ ਜਾਂਦੀ ਇਹ ਤਾਂ ਕਿਸੇ ਕਰਮਾਂ ਵਾਲੇ ਘਰ ਜਾਉ ਉਹਦੇ ਗੁਣ ਤੇ ਸਲੀਕਾ ਵੇਖ ਕੇ ਤੀਵੀਂ ਆਖਦੀਆਂ ਕਿਸੇ ਘਰ ਕੋਈ ਬਾਹਲਾ ਹੀ ਫੂੰਫਾਂ ਕਰਦਾ ਨਵਾਂ ਪੁਰਾਣਾ ਆਇਆ ਹੁੰਦਾ ਤਾਂ ਸੀਬੋ ਹਾਜ਼ਰ ਜਵਾਬੀ ਚ ਉਹਨੂੰ ਝਾਗ ਵਾਂਗ ਬਿਠਾ ਦਿੰਦੀ ਸਿਰ ਚੜੀ ਜਵਾਨੀ ਨਾਲ ਉਹ ਆਪਣੇ ਆਪਣਾ ਆਲਾ ਦੁਆਲਾ ਭੁੱਲੀ ਫਿਰਦੀ ਸੀ ਕਦੀ ਕਦੀ ਅਚਾਨਕ ਅੰਦਰ ਘਰ ਕੀਤਾ ਨਗੂਨਤਾ ਦਾ ਅਹਿਸਾਸ ਜਾਗਦਾ ਤਾਂ ਉਹ ਉਦਾਸ ਹੋ ਜਾਂਦੀ ਬੇਬੇ ਦੇ ਫਿਕਰਾਂ ਨੂੰ ਉਹ ਸਮਝਣ ਲੱਗੀ ਸੀ ਆਂਗਵਾਂ ਨਾਲ ਹੁੰਦੀਆਂ ਬੇਬੇ ਦੀਆਂ ਗੱਲਾਂ ਉਹਦੇ ਵੀ ਕੰਨੀਆਂ ਪੈਂਦੀਆਂ ਸੀ ਉਹ ਹੈਰਾਨ ਹੁੰਦੀ ਸੀ ਬੇਬੇ ਨੂੰ ਮੇਰੇ ਵਿਆਹ ਦੀ ਇੰਨੀ ਚਿੰਤਾ ਕਿਉਂ ਲੱਗੀ ਮੈਂ ਕੋਈ ਲੂਲੀ ਲੰਗੜੀ ਥੋੜਾ ਹੀ ਹਾਂ ਪਰ ਕੀ ਪਤਾ ਮੇਰੇ 'ਚ ਕੋਈ ਨੁਕਸ ਹੋਵੇ ਮੇਰੀ ਇੱਕ ਸਹੇਲੀ ਦਾ ਪਰੌਣਾ ਤਾਂ ਕਹਿੰਦਾ ਸੀ ਜੇ ਮੈਨੂੰ ਪਤਾ ਹੁੰਦਾ ਇਸ ਪਿੰਡ 'ਚ ਤੇਰੇ ਵਰਗੀ ਕੁੜੀ ਵੀ ਹੋਣੀ ਆ ਮੈਂ ਤਾਂ ਤੁਹਾਡੇ ਘਰ ਟੁਕਣਾ ਸੀ ਫਿਰ ਬੇਬੇ ਕਾ ਤੋਂ ਇੰਨਾ ਫਿਕਰ ਕਰੀ ਜਾਂਦੀ ਰਹਿੰਦੀ ਐ ਤੇ ਨਿਆਣੀ ਉਮਰ ਦੀ ਸੀਬੋ ਨੂੰ ਕਈ ਗੱਲਾਂ ਸਮਝਣਾ ਆਉਂਦੀਆਂ ਅੰਗ 7 ਤਾਵੀਆਂ ਤਾਵੀਆਂ ਹਾਣ ਦੀਆਂ ਸਹੇਲੀਆਂ ਕਿਰਨ ਕਿਰਨੀ ਵਿਛੜਨ ਲੱਗੀਆਂ ਸੀਬੋ ਨੇ ਉਮਰਾਂ ਦੇ ਵਹਾਅ 'ਚ ਕੁਝ ਗੌਲੀਆਂ ਨਹੀਂ ਜਦੋਂ ਆਪਣੀ ਵਰਗੀਆਂ ਅੱਧ ਰੁਲੀਆਂ ਤੇ ਕੰਮੀ ਕਾਜੀ ਰੁੱਝੀਆਂ ਮੈਲੇ ਕੱਪੜਿਆਂ ਵਾਲੀਆਂ ਸਾਥਣਾਂ ਨੂੰ ਇੰਨਾ ਰੂਪ ਚੜਦਾ ਦੇਖਦੀ ਉਹਨਾਂ ਦੇ ਪਾਏ ਗਹਿਣੇ ਗੱਟੇ ਛਣਕਦੇ ਸੁਣਦੀ ਤਾਂ ਹੈਰਾਨ ਰਹਿ ਜਾਂਦੀ ਵਟਨਾ ਮਲੇ ਤੋਂ ਇੰਨਾ ਨਿਖਰ ਜਾਈਦਾ ਉਹਦੇ ਆਪਣੇ ਅੰਦਰ ਵੀ ਫੁੱਲ ਝੜੀਆਂ ਵਰਗਾ ਕੁਝ ਜਗਦਾ ਦਿਲ ਦੇ ਕਿਸੇ ਕੋਨੇ 'ਚ ਕੁਤਕ ਤਾੜੀਆਂ ਨਿਕਲਦੀਆਂ ਕਈ ਵਾਰ ਉਹ ਗੀਤਾਂ ਵਿੱਚ ਲਾ ਧਰਮੀ ਬਾਬਲ ਗਾਉਂਦੀ ਗਾਉਂਦੀ ਮਨ ਬੜਾ ਹੀ ਉਦਾਸ ਕਰ ਲੈਂਦੀ ਸੀ ਲੀਆਂ ਦੇ ਵਿਆਹਾਂ 'ਚ ਜਦੋਂ ਉਹਨਾਂ ਦੇ ਪੇਵਾਂ ਨੂੰ ਗੁਲਾਬੀ ਪੱਗਾਂ ਬੰਨ੍ਹੇ ਘੁੰਮਦੇ ਫਿਰਦੇ ਦੇਖਦੀ ਤਾਂ ਮਨ ਅੰਦਰੋਂ ਚੀਸ ਉੱਠਦੀ ਸਾਡੇ ਕੌਣ ਉੱਠ ਕੇ ਆਖੂ ਮੈਂ ਤਾਂ ਪੁੰਨਾਂ ਅਰਥੀ ਵਿਆਹ ਕੀਤਾ ਦੋ ਕੱਪੜਿਆਂ 'ਚ ਧੀ ਤੋਰਨ ਲੱਗਾ ਪੰਚਾਇਤੇ ਕੌਣ ਆਪਣੀ ਪੱਗ ਦੇ ਲੜ ਨਾਲ ਅੱਖਾਂ ਪੁੰਝੂ ਕੀ ਦੇ ਗੱਲ ਲਾਕੇ ਰੋ ਤੇ ਵਿਆਹ ਦੇ ਭਰਿਆ ਮੇਲਿਆਂ 'ਚ ਵੀ ਸਿਬੋ ਉੱਤਰ ਜਾਂਦੇ ਕਈ ਵਾਰ ਕਿਸੇ ਸਹੇਲੀ ਦੇ ਤੁਰਨ ਵੇਲੇ ਅੰਨ੍ਹਾ ਰੋਂਦੀ ਜਿਵੇਂ ਆਪ ਵਿਦਾ ਹੋਣ ਲੱਗੀ ਹੋਵੇ ਅੱਜ ਤੱਕ ਸੀਬੋ ਬੇਬੇ ਮੂਰੇ ਕਦੇ ਨਹੀਂ ਸੀ ਬੋਲੀ ਕਿਸੇ ਚੀਜ਼ ਲਈ ਕਦੇ ਜ਼ਿੱਦ ਨਹੀਂ ਸੀ ਕੀਤੀ ਸਗੋ ਬੇਬੇ ਨਾਲ ਉਹਨੂੰ ਬਹੁਤ ਹਮਦਰਦੀ ਜਾਗਣ ਲੱਗੀ ਜਦੋਂ ਉਹਦੇ ਪਿਛਲੇ ਔਖੇ ਵਰੀਆਂ ਬਾਰੇ ਸੋਚਦੀ ਵਾਹ ਲੱਗਦੀ ਉਹ ਬੇਬੇ ਨੂੰ ਬਹੁਤਾ ਕੰਮ ਵੀ ਨਾ ਕਰਨ ਦਿੰਦੀ ਆਖਦੀ ਬਥੇਰਾ ਕੀਤਾ ਹੁਣ ਤਾਂ ਆਰਾਮ ਨਾਲ ਬੈਠਿਆ ਕਰ ਤੇਰੇ ਮਗਰੋਂ ਮੈਨੂੰ ਕਿਹੜਾ ਦੇਊ ਬੈਠੀ ਨੂੰ ਜਦੋਂ ਮਹਾਕੌਰ ਮੂਰੋਂ ਸੁਣਾਉਂਦੀ ਤਾਂ ਸਿਬੋ ਸੰਗ ਜਾਂਦੀ ਤੇ ਗੱਲ ਵੱਲ ਕੇ ਆਖਦੀ ਆਪਾਂ ਜਾਗਰ ਵਿਆ ਲੀਏ ਬੇਬੇ ਅਜੇ ਤਾਂ ਨਹੀਂ ਆਣਾ ਮਹਾਕੌਰ ਨੂੰ 14 15 ਵਰਿਆਂ ਦਾ ਜਾਗਰ ਜੇ ਕੱਲ ਦਾ ਜਵਾਕ ਲੱਗਦਾ ਉਹ ਸੋਚਦੀ ਹੈ ਜੇ ਕੱਲ ਤਤਵੀਤ ਤਾਂ ਗਿਆ ਨਾਲ ਗੱਲ ਭਰੀ ਫਿਰਦਾ ਹੁੰਦਾ ਸੀ ਫਿਰ ਖਿਆਲ ਆਉਂਦਾ ਹੁਣ ਇਹੋ ਜਿਹਾ ਲੱਥ ਨਿਕਲਿਆ ਨਿਤ ਕੋਈ ਨਾ ਕੋਈ ਲਾਂਭਾ ਲਿਆ ਪਰ ਗਬਰੂ ਹੁੰਦਾ ਜਾਂਦਾ ਪੁੱਤ ਉਹਦੀਆਂ ਅੱਖਾਂ 'ਚ ਕਈ ਨਵੀਆਂ ਆਸਾਂ ਲਿਸ਼ਕਾ ਜਾਂਦਾ। ਮਹਾਕਾਰ ਨੂੰ ਇੱਕ ਘਟਨਾ ਯਾਦ ਆਈ ਤਾਂ ਬੁੱਲਾਂ 'ਚ ਮੁਸਕਰਾਪਈ। ਜਾਗਰ ਉਹ ਤੋਂ 11ਵੇਂ ਬਰੇਚ ਸੀ ਕਿ ਦਿਨ ਗਾਲਾਂ ਤੇ ਲੜਨ ਝਗੜਨ ਵਾਲੀਆਂ ਗੱਲਾਂ ਨੂੰ ਛੱਡ ਕੇ ਇੱਕ ਨਵੇਂ ਲੰਬਾ ਮਹਾਕਾਰ ਨੂੰ ਮਿਲਿਆ। ਪਰ ਛਾਵੇਂ ਢਲਣ ਲੱਗੇ ਸੀ ਮਹਾਕਾਰ ਚੌਂਕੇ 'ਚ ਬੈਠੀ ਦਾਲ ਝੁਗਰੀ ਸੀ ਤੇ ਸੇਬੋ ਪਾਥੀਆਂ ਭੰਨ ਕੇ ਹਾਰੇ 'ਚ ਅੱਗ ਪਾਉਣ ਲੱਗੀ ਸੀ। ਰਾਮ ਲਾਲ ਕਰਾੜ ਦਾ ਮੁੰਡਾ ਸੀ ਠੀਸ ਸੀਟੀ ਸੰਗ ਦਾ ਸੰਗ ਦਾ ਮਹਾਕੁਰ ਕੋਲੋਂ ਆਖੜਾ ਉਹਨੂੰ ਸਾਰੀ ਮੰਢੀਰ ਸੀਟੀ ਆ ਕੇ ਚੜਾਉਂਦੀ ਹੁੰਦੀ ਸੀ ਕਿਵੇਂ ਆਇਆ ਵੇ ਮਹਾਕੁਰ ਨੇ ਦਾਲ ਤੋਂ ਇੱਕ ਰੋੜ ਭਾਲ ਕੇ ਪਰੇ ਸੁੱਟ ਦਿਆ ਆਖਿਆ ਸੀਟੀ ਬੋਲਿਆ ਨਹੀਂ ਆਪਣੇ ਝੱਗੇ ਦੇ ਲਾੜ ਨੂੰ ਫੜ ਕੇ ਮਰੋੜਦਾ ਰਿਹਾ ਸਿਬੋ ਵਿਹਾਰੇ ਅੱਗ ਪਾ ਕੇ ਬੀਬੀ ਕੋਲ ਆ ਗਈ ਜਾਗਰ ਨੇ ਮਾਰਿਆ ਹੋ ਕੋਲ ਬੈਠ ਦੀ ਸਿਬੋ ਨੇ ਭੈੜਾ ਜਿਹਾ ਮੂੰਹ ਬਣਾ ਕੇ ਕਿਆਸ ਲਾਇਆ ਨਹੀਂ ਐਦ ਕੀ ਸੀਟੀ ਬੋਲਿਆ ਫਿਰ ਕੀ ਲੈਣਾ ਆਏ ਮਹਾਕੌਰ ਕੁਰ ਕੀ ਸੀਟੀ ਨਵੀਂ ਨੀਵੀਂ ਪਾਈ ਖੜਾ ਰਿਆ ਬੋਲਦਾ ਨਹੀਂ ਵੇ ਫਿਰ ਸੀਟੀ ਹੌਲੀ ਦੇਣੇ ਝਿਜਕਦਾ ਬੋਲਿਆ ਜਾਗਰਨਾ ਹੈਨਾ ਮੇਰੀ ਨੀਕਰ ਲਾਉਂਦਾ ਸੀ ਸੁਣ ਕੇ ਕੱਚੀ ਹੋ ਗਈ ਸੀ ਉਹ ਤੇ ਉਹ ਹਾਰੇ ਦੀ ਅੱਗ ਸੂਤ ਕਰਨ ਭੱਜ ਗਈ ਮਹਾਕੌਰ ਨੇ ਉਹਨੂੰ ਝਿੜਕਿਆ ਚੱਲ ਵੇ ਭੱਜ ਇੱਥੋਂ ਆ ਲੈਣ ਦੇ ਉਹਨੂੰ ਪੱਟਦੀਆਂ ਜੁੰਡੇ ਪੁੱਠੀਆਂ ਕਿਤੇ ਤਾਂ ਪਤਾ ਨਹੀਂ ਕਿਹੜਾ ਜੈ ਖਣਾ ਸਿਖਾਉਂਦਾ ਉਹਨੂੰ ਆਪਣਾ ਪੁੱਤ ਫੇਰ ਵੀ ਸ਼ਰੀਫ ਹੀ ਲੱਗਿਆ ਸਿਟੀ ਆਪਣੀ ਤਸੱਲੀ ਕਰਕੇ ਛੂਟ ਵਟ ਕੇ ਨਿਕਲ ਗਿਆ ਜਾਗਰ ਨੂੰ ਪਤਾ ਲੱਗਿਆ ਵੀ ਸਿਟੀ ਘਰੇ ਦਸ ਆਇਆ ਨੇਰੇ ਹੋਏ ਤੱਕ ਉਹ ਘਰ ਨਾ ਗਿਆ ਮਾਂ ਤੋਂ ਡਰਦਾ ਤਾਂ ਨਹੀਂ ਸੀ ਪਰ ਉਹਨੂੰ ਘਰੇ ਵੜਨੋਂ ਜਿਵੇਂ ਸੰਗ ਜੀ ਆਉਂਦੀ ਹੋਵੇ ਬੇਬੇ ਕੀ ਆਖੂ ਜਦੋਂ ਸੋਚਦਾ ਤਾਂ ਘਰੇ ਜਾਣ ਨੂੰ ਜੀ ਨਾ ਕਰਦਾ ਬਹੁਤੀ ਦੇਰ ਕਦੇ ਘਰੋਂ ਬਾਹਰ ਰਿਹਾ ਵੀ ਨਹੀਂ ਸੀ 6 ਕੇ ਬਾਹਰ ਬਾਰਨਾਲਾ ਬੈਠਾ ਮਹਾਕੌਰ ਤੇ ਸੀਬੋ ਫਿਕਰ ਕਰਨ ਲੱਗੀ ਆ ਚੰਦਰਾ ਕਿਤੇ ਡਰਦਾ ਬੈਠਾ ਹੋ ਮਹਾਕੌਰ ਨੇ ਸੀਬੋ ਨੂੰ ਆਖਿਆ ਮੈਂ ਉਹਨੀਆਂ ਦੇਖ ਕੇ ਕਹਿ ਕੇ ਘਰੋਂ ਬਾਹਰ ਨਿਕਲ ਗਈ ਪਰ ਬਾਹਰ ਕੋਲੇ ਨਾਲ ਬੈਠਾ ਪਛਾਣ ਕੇ ਹੈਰਾਨ ਰਹਿ ਗਈ ਓਏ ਆ ਹੀ ਬੈਠਾ ਕੁੱਤਾ ਜਿਆ ਉਹਨੇ ਜਾਗਰ ਨੂੰ ਕੁਤਕਤਾੜੀਆਂ ਕੱਢ ਕੇ ਹਸਾਇਆ ਫਿਰ ਬੋਲੀ ਚੱਲ ਪੁੱਤ ਕੋਈ ਸੱਪਸਲੂਤੀ ਹੁੰਦੀ ਐਵੇਂ ਆਹ ਰੋਟੀ ਦੇਵਾ ਮਹਾਕੌਰ ਉਹਨੂੰ ਪੁਚਕਾਰ ਕੇ ਲੈ ਆਏ ਰੋਟੀ ਦੇਣ ਲੱਗੀ ਸੀ ਟੀ ਵਾਲੀ ਗੱਲ ਜਿਵੇਂ ਭੁੱਲੀ ਗਈ ਜਾਗਰ ਦੇ ਮੂੰਹ 'ਵਲ ਝਾਕ ਕੇ ਉਹਨੇ ਸੁੱਖ ਦਾ ਸਾਹ ਲਿਆ। ਪੁੱਤ ਗੱਭਰੂ ਹੁੰਦਾ ਜਾਂਦਾ ਹੈ। ਅੰਗ 8ਵਾਂ। ਜਾਗਰ ਹੁਣ 14ਵੇਂ ਵਰੇਜ ਹੋ ਗਿਆ। ਬਚਪਨ 'ਚ ਬਿਮਾਰ ਰਹਿਣ ਕਰਕੇ ਦੇਖਣ ਨੂੰ ਮੜਚੂ ਜਿਹਾ ਲੱਗਦਾ ਸੀ। ਕੁਝ ਹਰਖੀ ਤੇ ਤੱਤੇ ਸੁਭਾ ਦਾ ਹੋਣ ਕਾਰਨ ਇੱਕ ਕਹਿਰੀਆਂ ਹੱਡੀਆਂ ਦਾ ਹੀ ਰਹਿ ਗਿਆ। ਉਹ ਕਦ ਕਾਟ ਪਿਓ ਵਾਂਗੂ ਬਥੇਰਾ ਸੀ। ਸਰੀਰ ਭਰਵਾ ਨਾ ਹੋਣ ਕਰਕੇ ਉਹ ਹੱਡੜ ਬੋਤਾ ਜਿਹਾ ਲੱਗਦਾ ਸੀ। ਮਹਾਕੌਰ ਨੇ ਇੱਕ ਦਿਨ ਰਾਤ ਨੂੰ ਚੌਲ ਤਰੇ ਸਵੇਰੇ ਪੰਜ ਕੁੜੀਆਂ ਸਦਕੇ ਧਿਆਣੀਆਂ ਖੁਆਈਆਂ ਜਾਗਰ ਨੂੰ ਉਹਨੇ ਆਖ ਕੇ ਨੁਹਾਇਆ ਤੇ ਆਪ ਵੀ ਮਗਰੋਂ ਵੇੜੇ ਚ ਮੰਜਾ ਖੜਾ ਕਰਕੇ ਨਹਾ ਲਈ ਨਹਾ ਧੋ ਕੇ ਦੋਵੇਂ ਮਾਂ ਪੁੱਤ ਗੁਰਦੁਆਰੇ ਮੱਥਾ ਟੇਕਣ ਚਲੇ ਗਏ ਬੇਬੇ ਅੱਜ ਕਿਤੇ ਸੰਗਰਾਮ ਦੇ ਭਾਈ ਨੇ ਰੇੜੂਆ ਤਾਂ ਲਾਇਆ ਨਹੀਂ ਪੁੱਤ ਅੱਜ ਦਾ ਦਿਨ ਤਾਂ ਮੈਂ ਤਿਲ ਚੌਲੀਆਂ ਪਾਪਾ ਮਸਾਂ ਦੇਖਿਆ ਮਾਂ ਦੀ ਗੱਲ ਜਾਗਰ ਨੂੰ ਸਮਝ ਨਹੀਂ ਆਈ ਮੱਥਾ ਟੇਕਦੀ ਮਾਂ ਕੌਰ ਮੂੰਹ ਚ ਅਰਦਾਸ ਕਰਨ ਲੱਗੀ ਸੱਚਿਆ ਪਾਸ਼ਾ ਤੇਰੀ ਮਿਹਰ ਨਾਲ ਜਾਗਰ ਹੁਣ ਗਬਰੂ ਹੋ ਗਿਆ ਮੈਂ ਉਹਨੂੰ ਖੇਤ ਬਾਹਰ ਅੰਦਰ ਲਜਾਇਆ ਕਰੂੰ ਤੂੰ ਹੀ ਹੱਥ ਰੱਖਣਾ ਮੇਰੀ ਗਰੀਬਣੀ ਕੋਲ ਤਾਂ ਇਹੋ ਸਹਾਰਾ ਹੈ ਤੂੰ ਕੁੱਲ ਦੇ ਕਾਰਜ ਸਵਾਰਦਾ ਪੁੱਤ ਨੂੰ ਲੰਮੀ ਉਮਰ ਬਖਸ਼ੀ ਆਪ ਮੱਥਾ ਟੇਕ ਕੇ ਤੇ ਫਿਰ ਜਾਗਰ ਤੂੰ ਮੱਥਾ ਟਕਵਾ ਕੇ ਉਹ ਤੂੰ ਹੀ ਐ ਦਾਤਾ ਆਖੇ ਗੁਰਦੁਆਰਿਆਂ ਘਰੇ ਆ ਗਈ ਜਾਗਰ ਨੂੰ ਮਿੱਠੇ ਚੌਲ ਖਵਾ ਕੇ ਖੇਤ ਜਾਣ ਲੱਗੀ ਆਪਣੇ ਨਾਲ ਹੀ ਲੈ ਗਈ ਜਾਗਰ ਕਹਿੰਦਾ ਵੀਰਿਆ ਮੈਂ ਉੱਥੇ ਕੀ ਕਰੂੰਗਾ ਨਾ ਪੁੱਤ ਹੁਣ ਤੂੰ ਸਿਆਣਾ ਬੀਜਣ ਵਾਉਣ ਸਿੱਖ ਹੁਣ ਤਾਂ ਤੂੰ ਹੀ ਕਬੀਲਦਾਰੀ ਕਿਉਂ ਟਣੀ ਐ ਅਨਮੰਨਿਆ ਜਿਹਾ ਵਾਂਗ ਜਾਗ ਰੂਸ ਦਿਨ ਖੇਤ ਰਹਾ ਹੌਲੀ ਹੌਲੀ ਕੰਮਾਂ ਦੀ ਅਜਈ ਕਾਠੀ ਉਸ ਉੱਪਰ ਪਈ ਸਾਰਾ ਸਾਰਾ ਦਿਨ ਉਹ ਲੱਕ ਸਿੱਧਾ ਨਾ ਕਰ ਸਕਦਾ ਮਹਾਕੌਰ ਨੂੰ ਜਿਵੇਂ ਸਵਰਗ ਮਿਲ ਗਿਆ ਹੋਵੇ ਉਹਨੂੰ ਜਿਵੇਂ ਹੀ ਆਸ ਨਹੀਂ ਸੀ ਵੀ ਜਾਗ ਰਹਿ ਕੰਮ ਦੱਕ ਰਿੰਦਾ ਵੀ ਹੋ ਸਕਦਾ ਆਥਣੇ ਘਾਰੇ ਦੇ ਉੱਪਰੋਂ ਦੀ ਮਿਰਚਾਂ ਵਾਰ-ਵਾਰ ਸੁੱਟਦੀ ਕਦੇ ਢਿੱਲਾ ਮਿੱਸਾ ਹੋ ਜਾਂਦਾ ਤਾਂ ਚੁੱਲ੍ਹੇ 'ਚ ਫਟਕੜੀ ਦੀ ਖਿਲ ਬਣਾਉਂਦੀ ਫਿਰ ਕਿਸੇ ਕਲਮੂਹੀ ਦਾ ਚਿਹਰਾ ਪਾੜਦੀ ਜੋਤਿਸ਼ ਲਾਉਂਦੀ ਇਹ ਤਾਂ ਪ੍ਰਤਾਪੀ ਵਰਗੀ ਲੱਗਦੀ ਐ ਤੇ ਗਿਣ ਕੇ ਸੱਤ ਜੁੱਤੀਆਂ ਮਾਰਦੀ ਜਿਹੜੀ ਵੀ ਥੋੜੀ-ਬਹੁਤੀ ਜ਼ਮੀਨ ਸੀ ਜਾਗਰਨੇ ਹੌਲੀ-ਹੌਲੀ ਸਾਰੀ ਆਪਣੇ ਹੱਲ ਥੱਲੇ ਲਿਆ ਉਦਾ ਇੱਕ ਬਲਦ ਅਸਲੋ ਹੀ ਮਾੜਾ ਸੀ ਮਹਾਕੌਰ ਚਾਹੁੰਦੀ ਸੀ ਜੇ ਕਿਸੇ ਸਾਲ ਹਾੜੀ ਸੋਣੀ ਚੰਗੀ ਲੱਗ ਜੇ ਤਾਂ ਦੋਵੇਂ ਬਲਦ ਵੇਚ ਕੇ ਇੱਕ ਜੋਗ ਲੈ ਆਉਣ ਜਾਗਰ ਨੂੰ ਆਬੜਾ ਚਾਹ ਸੀ ਬਲਦਾਂ ਦੇ ਗਲ ਟੱਲੀਆਂ ਹੋਣ ਗਾਨੀਆਂ ਹੋਣ ਕੁੰਗਰਾਲਾਂ ਝਣਕਦੀਆਂ ਹੋਣ ਤੇ ਪੈਰ ਦੇ ਤੜਕੇ ਹਲ ਜੋੜੇ ਤੇ ਘੰਗਰੂਆਂ ਦੀ ਮਿੱਠੀ ਧੁਨ ਚੋ ਏਕ ਲਾਵੇ ਜਾਂ ਕੋਈ ਕਲੀ ਗਾਵੇ ਤੇ ਦੂਸਰੇ ਪਿੰਡ ਦੀ ਜੋ ਗੂੰਜ ਉਠੇ ਮਹਾਕੌਰ ਤੇ ਸੀ ਉਹ ਦੋਨੋਂ ਹੀ ਉਹਦੇ ਨਾਲ ਕੰਮ ਕਰਾਉਂਦੀਆਂ ਜਾਗਰ ਦਾ ਹਲ ਜੋੜਿਆ ਹੁੰਦਾ ਜਦ ਕਦੇ ਪਾਣੀ ਦੀ ਵਾਰੀ ਆਈ ਹੁੰਦੀ ਸਿਬੋ ਰੋਟੀ ਲੈ ਜਾਂਦੀ ਚਾਹ ਦੇ ਆਉਂਦੀ ਕਦੇ ਕਦੇ ਮਹਾਕੌਰ ਆਪ ਵੀ ਖੇਤ ਜਾਂਦੀ ਪਰ ਉਸ ਕੋਲੋਂ ਹੁਣ ਬਹੁਤਾ ਤੁਰਿਆ ਫਿਰਿਆ ਨਹੀਂ ਸੀ ਜਾਂਦਾ یوں ਲੱਗਦਾ ਜਿਵੇਂ ਸਰੀਰ ਪਹਿਲਾਂ ਨਾਲੋਂ ਕੁਝ ਹਾਰ ਗਿਆ ਹੋਵੇ ਜਦੋਂ ਕਦੇ ਖੇਤ ਕੰਮ ਨਾ ਹੁੰਦਾ ਤਾਂ ਜਾਗਰ ਪੁਰਾਣੇ ਬੇਲੀਆਂ ਨਾਲ ਜਾਂ ਅੜੀ ਪਾਉਂਦਾ ਹੁਣ ਉਹ ਕਦੇ-ਕਦਾਂ ਹੀ ਘੁੱਟ ਪੀ ਵੀ ਲੈਂਦਾ ਸੀ ਜਿਸ ਦਿਨ ਅਜਿਹੀ ਮਹਿਫਲ ਲੱਗਦੀ ਉਸ ਦਿਨੇ ਕਿਤੇ ਨਾ ਕਿਤੇ ਪੜਥੂ ਪਿਆ ਹੁੰਦਾ ਕਿਸੇ ਦਾ ਸਿਰ ਪਾੜ ਆਉਂਦਾ ਜਾਂ ਪਸੱਟਾਂ ਖਾ ਹੁੰਦਾ ਕੱਤੇ ਦੇ ਮਹੀਨੇ ਦੀ ਗੱਲ ਆ ਅਚਾਨਕ ਬੱਦਲ ਵਾਈ ਜੀ ਹੋ ਕੇ ਮੀਂਹ ਪੈ ਗਿਆ ਜਾਗਰ ਨੇ ਹਲ ਜੋੜਨਾ ਸੀ ਜ਼ਮੀਨ ਵੱਤ ਨਹੀਂ ਰਹੀ ਉਹ ਨਾਗਾ ਕਰ ਗਿਆ ਮੀਂਹ ਪੈ ਕੇ ਮੌਸਮ ਠੰਡਾ ਜਿਹਾ ਹੋ ਗਿਆ ਜਾਗਰ ਚੁੱਪ ਕਰਕੇ ਘਰੋਂ ਨਿਕਲਿਆ ਮਲਵੇਂ ਪੈਰੀ ਕੰਮੇ ਬੱਕਰੀਆਂ ਵਾਲੇ ਦੇ ਘਰੇ ਚਲਾ ਗਿਆ ਕਮਾ ਛੜਾ ਛਾਂਟ ਸੀ ਚਿੱਟੇ ਦਿਨੀ ਪੱਠੀ ਲਾਈ ਰੱਖਦਾ ਪਿੰਡ ਚੋਂ ਬਿਮਾਰ ਜੁਆਕਾਂ ਵਾਲੀਆਂ ਬੱਕਰੀ ਦਾ ਦੁੱਧ ਲੈਣ ਆਈਆਂ ਰਹਿੰਦੀਆਂ ਕੋਈ ਆਖ ਦੀ ਅੱਖਾਂ ਤੇ ਫੇਰ ਹੀ ਰੱਖਣੇ ਆ ਕਿਸੇ ਦੇ ਜਵਾਕ ਨੂੰ ਬੱਕਰੀ ਦੇ ਦੁੱਧ ਬਿਨਾ ਹੋਰ ਕਿਸੇ ਦਾ ਦੁੱਧ ਪਚਦਾ ਨਹੀਂ ਸੀ ਕਦੇ-ਕਦੇ ਕੰਮੇ ਦਾ ਆਪਣਾ ਗੇੜ ਵੀ ਸੂਤ ਆ ਜਾਂਦਾ ਤੁਹਾਨੂੰ ਲੋਕ ਬੋਲੀ ਝੂਠੀ ਲੱਗਣ ਲੱਗਦੀ ਛੜਿਆਂ ਦੇ ਦੋ-ਦੋ ਚੱਕੀਆਂ ਕੋਈ ਡਰ ਦੀ ਪੀਣ ਨਾ ਆਵੇ ਕਮਾ ਬੱਕਰੀਆਂ ਆਸਰੇ ਰੰਗੀ ਵਸਦਾ ਘਰ ਦੀ ਕੱਢੀ ਸ਼ਰਾਬ ਵੇਚ ਕੇ ਉਹਦਾ ਵਧੀਆ ਖਰਚਾ ਚੱਲਦਾ ਸੀ ਧੋਵਾ ਚਾਦਰਾ ਉਹ ਦੋਹੀ ਪਾਸੇ ਲੜ ਲਟਕਾ ਕੇ ਬੰਦਦਾ ਦੁਇਏ ਤੀਏ ਦੇ ਨਹੀਂ ਨਾਈਆਂ ਦੀ ਪੱਕੀ ਖੂਹ ਤੇ ਜਾ ਬੈਠਦਾ ਖੱਤ ਕਢਾਉਂਦਾ ਸੇਲੀਆਂ ਤਿੱਖੀਆਂ ਕਰਵਾਉਂਦਾ ਜਦੋਂ ਰਾਹ ਲੰਘਦੇ ਨੂੰ ਕੋਈ ਛੇੜਦਾ ਸੁਣਾ ਵੈਲੀਆ ਤਕੜਾ ਰੰਗਾ ਚ ਹੈ ਸ਼ੌਕ ਦਾ ਹੀ ਤੰਦ ਪਾਈਦਾ ਉਹ ਅੱਖ ਦਾ ਭੈਂਗ ਤਾਂ ਚੜਾ ਕੇ ਆਖਦਾ ਕਬੀਲਦਾਰੀ ਚ ਫਸਿਆ ਕੋਈ ਉਹਦੀ ਟੌਰ ਤੇ ਰਸ਼ਕ ਖਾਂਦਾ ਤੇ ਮਨੰਦਰ ਹੀ ਗਾਲ ਕਢਦਾ ਭੈਣ ਦੇਣਾ ਲੰਗ ਨਾ ਹੋਵੇ ਤਾਂ ਜਾਗਰ ਦੀ ਉਸ ਨਾਲ ਬੈਣੀ ਉੱਠਣੀ ਸੀ ਕਈ ਵਾਰ ਜਾਗਰ ਉਸ ਕੋਲੋਂ ਬੋਤਲ ਮੁੱਲ ਲੈ ਕੇ ਕਿਸੇ ਹੋਰ ਢਾਣੀ ਚ ਵੀ ਪੀ ਲੈਂਦਾ ਅਜ ਘਰ ਆਇਆ ਦੇਖ ਕੇ ਕਮਾਂ ਕਾੜੀ ਨਾਲ ਅੰਦਰੋਂ ਬਾਹਰ ਨਿਕਲਿਆ ਉਹ ਡਰ ਗਿਆ ਕਿਤੇ ਜਾਗਰ ਚਲਦੀ ਭੱਠੀ ਤੇ ਹੀ ਨਾ ਅੰਦਰ ਆਵੜੇ ਆ ਹੋਏ ਜਾਗਰ ਵਾਹੀ ਕਾਦੀ ਕੀਤੀ ਆ ਸਾਲਿਆ ਲੰਡਿਆਂ ਦੇ ਆ ਮਿਲਣ ਨੂੰ ਹੀ ਰਹਿ ਗਿਆ ਹੈ ਭੋਰਾ ਕਿ ਨਹੀਂ ਜਾਗਰ ਅੜਿੱਕਣੀਆਂ ਮੜਿੱਕਣੀਆਂ ਕਦੇ ਨਹੀਂ ਸੀ ਲੈਂਦਾ ਉਸੇ ਦਾ ਮਤਲਬ ਦੀ ਗੱਲ ਤੇ ਆ ਗਿਆ ਭੋਰਾ ਪੌ ਲਾਦੂੰ ਪੌ ਤੂੰ ਗੱਲ ਕਰ ਪੀਣੀ ਆ ਕਿ ਲਿਜਾਣੀ ਆ ਜਾਣੀ ਤਾਂ ਲੈ ਕੇ ਹੁਣ ਤਾਂ ਨਵੀਆਂ ਛਤਰੀਆਂ ਤੇ ਹੀ ਬਹਿਣਾ ਬਹੁਤ ਜ਼ਰਤੋਂ ਕੰਮੇ ਨਾਲ ਹੁਣ ਕਦੇ ਉਹਨੇ ਪੀਤੀ ਖਾਦੀ ਨਹੀਂ ਸੀ ਕਿੰਨੀ ਲਜਾਣੀ ਹੈ ਕਮਾਉ ਨੂੰ ਛੇਤੀ ਤੋਰ ਕੇ ਅੰਦਰ ਵੀ ਸੰਭਾਲਣਾ ਚਾਹੁੰਦਾ ਸੀ ਬੋਤਲ ਦੇ ਦੇ ਪੈਸੇ ਫੇਰ ਦੇਉ ਜਾਗਰ ਨੇ ਪਹਿਲਾਂ ਹੀ ਕੋਰੀ ਕਰਾਰੀ ਗੱਲ ਕਰਤੀ ਕਮਾ ਕਦੇ ਪੈਸਿਆਂ ਨਾਲ ਵਰਤੇ ਆ ਜਾ ਓਏ ਉਹੀ ਰਿਆਨ ਪੈਸਿਆਂ ਦੇ ਨਾਂ ਤੇ ਕੰਮੇ ਨੇ ਆਪਣੀ ਚੜਤ ਨੂੰ ਵਟਾ ਲੱਗਦਾ ਅਨੁਭਵ ਕੀਤਾ ਤੇ ਉਹ ਅੰਦਰ ਚਲਾ ਗਿਆ ਉਹਦੀ ਗੱਲ ਤੇ ਜਾਗਰ ਅੰਦਰੋਂ ਜਿਵੇਂ ਮੱਚ ਗਿਆ ਕਈ ਉਹਨੂੰ ਪਿੱਠ ਪਿੱਛੇ ਰੰਡੀ ਦਾ ਪੁੱਤ ਆਖ ਕੇ ਝੇੜਦੇ ਹੁੰਦੇ ਸੀ। ਜਾਗਰ ਨੂੰ ਲੱਗਿਆ ਕੰਮੇ ਨੇ ਵੀ ਉਸ ਨਾਲ ਰੰਡੀ ਦਾ ਪੁੱਤ ਕਹਿ ਲੈਣ ਨਾਲ ਉਹ ਘਟ ਨਹੀਂ ਸੀ ਕੀਤੀ। ਕੁਝ ਦੇਰ ਬਾਅਦ ਕੰਮੇ ਨੇ ਬੋਤਲ ਲਿਆ ਕੇ ਜਾਗਰ ਨੂੰ ਫੜਾਤੀ। ਪੀ ਕੇ ਵੇਖੀ। ਆਪਾਂ ਨੂੰ ਤਾਂ ਸ਼ੌਕ ਹੀ ਐ। ਵੇਖੀ ਜੈ ਕਾ ਰੱਬ ਦੀ ਢੂਈ ਨਾ ਭੰਨਦੀ ਤਾਂ। ਕੰਮਿਆ ਹੁਣ ਜੈ ਕਾ ਤਾਂ ਵੇਖਣਾ ਹੀ ਪਊ। ਜਾਗਰ ਨੇ ਔਖਾ ਜਿਹਾ ਹੋ ਕੇ ਆਖਿਆ ਤੇ ਘਰੋਂ ਬਾਹਰ ਨਿਕਲ ਗਿਆ। ਗਲੀ ਚ ਵੀ ਉਹਨੂੰ ਇਉਂ ਭਾਸਿਆ ਜਿਵੇਂ ਕੋਈ ਰੰਡੀ ਦਾ ਪੁੱਤ ਰੰਡੀ ਦਾ ਪੁੱਤ ਆਖ ਰਿਹਾ ਹੋਵੇ ਨੇਰੇ ਚ ਉਲੂਆ ਵਾਂਗ ਇਧਰ ਉਧਰ ਚੱਕਿਆ ਪਰ ਮਨ ਦਾ ਵਹਿਮ ਸਮਝ ਕੇ ਤੁਰਿਆ ਗਿਆ ਤੈਨੂੰ ਤਾਂ ਵਿਖਾਉਣੇ ਆ ਜੈ ਕਾ ਅੰਦਰ ਸੋਚੀ ਗੱਲ ਬੁੱਲਾਂ ਚੋਂ ਬਾਹਰ ਉੱਚੀ ਨਿਕਲ ਗਈ ਤੇ ਉੱਚ ਮਿਆਰਾਂ ਦੇ ਵੇਲੇ ਲਾਲਿਆਂ ਦੀ ਹੱਟੀ ਤੇ ਆ ਗਿਆ ਕਰਾੜਾ ਨੂਨ ਦੇ ਹੀ ਭੋਰਾ ਅੰਦਰਲੇ ਗੁੱਸੇਕਰਨ ਨੂੰ ਲਾਲੇ ਨੂੰ ਵੀ ਰੁੱਖਾ ਬੋਲ ਪਿਆ ਲਾਲਾ ਵਿੱਚ ਬਿਹਾਰੀ ਬੰਦਾ ਸੀ ਉਦੇ ਸੁਭਾਤ ਉਹ ਵੀ ਜਾਣੂ ਸੀ ਮਿੱਠਾ ਹੁੰਦਾ ਬੋਲਿਆ ਪਕੌੜੀਆਂ ਦੇਵਾ ਲਿਆ ਕੁਛ ਦੇ ਤਾਂ ਸਹੀ ਲਾਲੇ ਨੇ ਉਹਨੂੰ ਮੁੱਠ ਭਰ ਕੇ ਲਉਣ ਵਾਲੀਆਂ ਪਕੌੜੀਆਂ ਦੀ ਫੜਾਤੀ ਕੋਈ ਭਾਂਡਾ ਵੀ ਦੇ ਹੁਣ ਜਾਗਰ ਨੇ ਪਕੌੜੀਆਂ ਦਾ ਫੱਕਾ ਮਾਰਦਿਆਂ ਆਖਿਆ ਲਾਲੇ ਨੇ ਦੁੱਧ ਮੜਨ ਨਾਲਾ ਪਉਆ ਆਪਣੀ ਧੋਤੀ ਨਾਲ ਪਹੁੰਚ ਕੇ ਫੜਾਤਾ ਜਾਗਰ 2-3 ਹਾੜਿਆਂ ਚ ਅੱਧੀਆਂ ਬੋਤੀ ਪੀ ਗਿਆ ਬੱਚ ਦੀ ਨਿਫੇ ਚੜੂਂਗਲੇ ਖਾਲੀ ਕੱਪ ਲਾਲੇ ਦੀ ਹੱਟੀ ਚ ਭਗਾ ਮਾਰਿਆ ਤੇ ਜਿੱਧਰੋਂ ਆਇਆ ਸੀ ਉਧਰ ਨੂੰ ਮੁੜ ਪਿਆ ਕੰਮੇ ਦੇ ਬਾਹਰ ਮੁਰੇ ਜਾ ਕੇ ਉਹਨੇ ਬੜਕ ਮਾਰੀ ਨਿਕਲ ਏ ਬਾਹਰ ਤੇਰੀ ਮਾਂ ਦੀ ਸਾਲਾ ਵੱਡਾ ਸੋਡੀਆਂ ਦੀ ਔਲਾਦ ਅੰਦਰੋਂ ਕੋਈ ਜਵਾਬ ਨਾ ਆਇਆ ਜਾਗਰ ਨੇ ਫਿਰ ਬੂਹਾ ਖੜਕਾ ਕੇ ਲਲਕਾਰਾ ਮਾਰਿਆ ਬਾਹਰ ਨਿਕਲੋ ਪੈ ਗਿਆ ਰੰਡੀ ਦਾ ਪੁੱਤ ਜੁਵਾਈ ਬਣਿਆ ਖੜਾ ਅੰਦਰ ਕੁਝ ਖੜਕਾ ਹੋਇਆ ਜਿਵੇਂ ਕੋਈ ਕੁੰਡਾ ਖੋਲਦਾ ਹੋਵੇ ਤੇ ਫਿਰ ਬੂਹਾ ਖੁੱਲਦੇ ਸਾਰੀ ਜਾਗਰ ਦੇ ਮੋਰਾਂ ਚ ਕਰਾਰੀ ਡਾਂਗ ਵਜੀ ਆ ਮੇਰੇ ਆ ਸਾਲਿਆ ਮੇਰੀ ਪੀ ਕੇ ਮੇਰੇ ਤੇ ਹੀ ਖੇਡਣਾ ਅਚਾਨਕ ਵਜੀ ਡਾਂਗ ਨਾਲ ਜਾਗਰ ਪੁੰਦਲ ਗਿਆ ਦੂਜੀ ਡਾਂਗ ਪੈਣ ਤੋਂ ਪਹਿਲਾਂ ਹੀ ਭੱਜ ਤੁਰਿਆ ਭੱਜੇ ਜਾਂਦੇ ਤੋਂ ਬੋਤਲ ਨੇਫੇ ਚੋਂ ਨਿਕਲ ਕੇ ਡਿੱਗ ਪਈ ਜੁਆਈ ਨਹੀਂ ਬਣਨਾ ਭੱਜੇ ਜਾਂਦੇ ਨੂੰ ਕੰਮੇ ਨੇ ਲਲਕਾਰ ਵੀ ਝੋਟ ਕੀਤੀ ਤੇ ਥੁੱਕ ਕੇ ਅੰਦਰ ਵੜ ਗਿਆ ਦੇਖੂ ਕਦੇ ਤੈਨੂੰ ਜਾਗਰ ਦੇ ਹਰਫਲੇ ਜੇ ਬੋਲ ਬਾਹਰ ਗਲੀ ਚ ਨਿਕਲ ਆਏ ਲੋਕਾਂ ਨੂੰ ਸੁਣੇ ਇਹ ਜੇ ਖੜਕੇ ਦੜਕੇ ਨਾਲ ਤਾਂ ਨਗਰ ਖੇੜਾ ਵਸਦਾ ਰਸਤਾ ਲੱਗਦਾ ਹੈ ਪਤਾ ਨਹੀਂ ਇਹ ਗੱਲ ਕਿਹਨੇ ਆਖੀ ਅਨੇ ਵਿੱਚ ਪਤਾ ਹੀ ਨਹੀਂ ਲੱਗਿਆ ਫਿਰ ਲੋਕ ਚੁੱਪਚਾਪ 15 ਵੜ ਗਏ ਜਿਸ ਦਿਨ ਜਾਗਰ ਵਿਹਲਾ ਹੁੰਦਾ ਮਹਾਕੁਰਾਨੀ ਬਹਾਨੀ ਉਹਨੂੰ ਕੰਮ ਲਈ ਰੱਖਦੇ ਉਹ ਜਾਣਦੀ ਸੀ ਵਿਹਲਾ ਹੋ ਕੋਈ ਉਧਮੂਲ ਖੜਾ ਕਰੋ ਪਰ ਜਦੋਂ ਕੋਈ ਘਰ ਦਾ ਕੰਮ ਕਰਦਾ ਜਾਂ ਬਾਹਰ ਖੇਤ ਜਾਂਦਾ ਤਾਂ ਉਹਦੇ ਸਾਰੇ ਆਇਬਾਂ ਤੇ ਪਰਦਾ ਪੈ ਜਾਂਦਾ ਤੇ ਮਹਾਕੁਰ ਦੇ ਸੰਸੇ ਨਿਵਰਤ ਹੋ ਜਾਂਦੇ ਫਿਰ ਵੀ ਉਹਦਾ ਮਨ ਥਾਲੀ 'ਚ ਪਏ ਪਾਣੀ ਵਾਂਗ ਡੋਲਦਾ ਰਹਿੰਦਾ ਉਹ ਪੰਡਤ ਤੋਂ ਜਾਗਰ ਦੀ ਲੰਮੀ ਉਮਰ ਬਾਰੇ ਪੁੱਛਾਂ ਲੈਂਦੀ ਗੁਰਦੁਆਰੇ ਚ ਜਾ ਕੇ ਉਹਦੇ ਸਿਰ ਤੇ ਹੱਥ ਰੱਖਣ ਲਈ ਗੁਰੂਆਂ ਕੋਲ ਅਰਦਾਸਾਂ ਕਰਦੀ। ਧੰਨਵਾਦ। ਚਲਦਾ।